Yo, we gonna take a trip right now. Like we always do about this time. ਹਾਂ ਜੀ ਅੱਜ ਆਪਾਂ ਆ ਚੁੱਕੇ ਹਾਂ ਜੀ ਕੈਂਬਰੀਨ ਕਾਲਜ ਤੇ ਜਿਨ੍ਹਾਂ ਨੇ ਇਸ ਇਨਟੇਕ ਆਉਣਾ ਜੀ ਕੈਂਬਰੀਨ ਕਾਲਜ ਵਾਸਤੇ ਤੇ ਉਹਨਾਂ ਲਈ ਆਪਾਂ ਬਣਾਵਾਂਗੇ ਪੂਰੀ ਵੀਡੀਓ ਤੇ ਕਾਲਜ ਦਾ ਟੂਰ ਕਰਾਵਾਂਗੇ। ਸਭ ਤੋਂ ਪਹਿਲਾਂ ਇਹ ਹੈ ਜੀ ਆਪਣਾ ਬੱਸ ਸਟੋਪ ਜਿੱਥੇ ਬੱਸ ਰੁਕਦੀ ਹੈ ਜੀ। ਇਹ ਤੋਂ ਉੱਤਰ ਕੇ ਤੁਸੀਂ ਬੱਸ 'ਚੋਂ ਅੰਦਰ ਜਾਣਾ ਅਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਅਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਸਾਰਾ ਕੁਛ ਮਾਹੌਲ ਕੀ ਹੈ। ਲਓ ਜੀ ਆਪਾਂ ਆ ਚੁੱਕੇ ਹਾਂ ਜੀ ਮੇਨ ਐਂਟਰੈਂਸ 'ਤੇ। ਤੇ ਐਂਟਰ ਹੁੰਦੇ ਸਾਰ ਹੀ ਰਾਈਟ ਸਾਈਡ 'ਤੇ ਹੈਗਾ ਜੀ ਇਨਰੋਲਮੈਂਟ ਸੈਂਟਰ, ਜਿੱਥੇ ਤੁਸੀਂ ਕੁਛ ਵੀ ਇਨਕੁਆਇਰੀ ਹੋਵੇ ਕਰ ਸਕਦੇ ਹੋ ਇਨਰੋਲਮੈਂਟ ਦੇ ਰਿਲੇਟਡ। ਇੱਧਰ ਸਿਕਿਉਰਟੀ ਗਾਰਡ ਦਾ ਰੂਮ ਹੈਗਾ ਜੀ, ਇੱਥੇ ਵੀ ਤੁਸੀਂ ਇਨਕੁਆਇਰੀ ਕਰ ਸਕਦੇ ਕੁਛ ਵੀ। ਅਤੇ ਕੈਂਪਸ ਸਟੋਰ ਹੈ ਜੀ ਡਰੈਸ ਵਗੈਰਾ ਲੈਣ ਵਾਸਤੇ, ਯੂਨੀਫੋਰਮ ਵਗੈਰਾ। ਅਤੇ ਅੱਗੇ ਟਿਮ ਹੋਟਲ ਹੈ ਜੀ ਸਾਹਮਣੇ, ਹੁਣੇ ਬੰਦ ਹੈ ਕਿਉਂਕਿ ਕ੍ਰਿਸਮਿਸ ਦੀ ਛੁੱਟੀਆਂ ਹੋ ਚੁੱਕੀਆਂ ਨੇ ਉਰੇ। ਅਤੇ ਇੱਧਰ ਰਾਈਟ ਸਾਈਡ ਥਿਊਰੀ ਦੇ ਕਲਾਸ ਰੂਮਸ ਨੇ, ਅਤੇ ਅੰਦਰ ਹੋਰ ਸਰਵਿਸਿਜ਼ ਹੋ ਗਈਆਂ ਜਿੱਦਾਂ ਇੰਟਰਨੈਸ਼ਨਲ ਸਟੂਡੈਂਟ ਸਰਵਿਸ, ਕੋਈ ਵੀ ਤੁਹਾਡੀ ਕੁਐਰੀ ਹੋਵੇ ਅਤੇ ਕੈਰੀਅਰ ਦੀ ਕੋਈ ਔਨ ਕੈਂਪਸ ਜੋ ਕੁਐਰੀ ਹੈ ਤੁਹਾਡੀ ਜੋ ਤੁਹਾਨੂੰ ਚਾਹੀਦੀ ਹੈ ਉਹਦੇ ਵਾਸਤੇ, ਉਹ ਸਾਰੇ ਰੂਮ ਇੱਧਰ ਨੇ ਅਤੇ ਥਿਊਰੀ ਕਲਾਸਿਸ ਵੀ ਨੇ ਇੱਧਰ। ਅਤੇ ਇੱਧਰ ਲਿਫਟ ਹੈ ਜੀ, ਜਿੱਦਾਂ ਸਟੇਅਰਸ ਹੈ ਨੀਚੇ ਜਾਣ ਵਾਸਤੇ ਅਤੇ ਉੱਤੇ ਜਾਣ ਵਾਸਤੇ। ਅਤੇ ਇਹ ਰਸਤਾ ਜਿਹੜਾ ਇੱਧਰ ਆ ਲੈਬ ਨੂੰ ਜਾਂਦਾ ਜੀ, ਲੈਬ ਕਲਾਸਿਸ ਨੂੰ। ਅਤੇ ਇੱਧਰ ਹੋ ਗਈਆਂ ਸਾਡੀਆਂ ਥਿਊਰੀ ਕਲਾਸਿਸ। ਅਤੇ ਇਹ ਹੈਗਾ ਜੀ ਕੈਰੀਅਰ ਸੈਂਟਰ, ਜਿਹਨੂੰ ਜਿੱਥੇ ਆਪਾਂ ਕਰਾ ਸਕਦੇ ਆਪਣਾ ਰਿਜ਼ਿਊਮ ਵਗੈਰਾ ਕ੍ਰੀਏਟ ਕਰਾ ਸਕਦੇ ਹਾਂ ਫ੍ਰੀ 'ਚ। ਅਤੇ ਔਨ ਕੈਂਪਸ ਜੋਬ ਵਗੈਰਾ ਇਹ ਪੋਸਟ ਕਰਦੇ ਆ, ਉਹਨਾਂ ਬਾਰੇ ਰਿਲੇਟਡ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ ਉਹ ਇੱਥੋਂ ਤੁਸੀਂ ਲੈ ਸਕਦੇ ਹੋ। ਅਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੰਮ ਵੱਲ, ਅਤੇ ਜਿੱਥੇ ਵੀ ਸਪੋਰਟਸ ਐਕਟੀਵਿਟੀਜ਼ ਵਗੈਰਾ ਹੁੰਦੀਆਂ ਨੇ। ਲਓ ਜੀ ਇਹ ਹੈਗਾ ਜੀ ਅਥਲੈਟਿਕ ਸੈਂਟਰ, ਆਪਾਂ ਪਹੁੰਚ ਚੁੱਕੇ ਹਾਂ। ਅਤੇ ਅੱਗੇ ਉਹ ਮੁੰਡਾ ਖੜ੍ਹਾ ਜੀ ਜਿੰਮ ਕਰਦਾ ਪਿਆ, ਉਹ ਸਾਡੀ ਕਲਾਸ ਦਾ ਮੁੰਡਾ। ਜਿੱਦਾਂ ਆਪਾਂ ਐਂਟਰੀ ਕਰਨ ਵਾਸਤੇ ਤੁਹਾਨੂੰ ਉਰੇ ਪਹਿਲਾਂ ਆਪਣੇ ਸਿਗਨੇਚਰ ਵਗੈਰਾ ਕਰਨੇ ਹੁੰਦੇ ਆ, ਐਂਟਰੀ ਕਰਨੀ ਹੁੰਦੀ ਹੈ ਜੀ। ਆਪਾਂ ਐਂਟਰੀ ਕਰੀਏ ਪਹਿਲਾਂ, ਫਿਰ ਅੰਦਰ ਚੱਲਦੇ ਹਾਂ ਤੁਹਾਨੂੰ ਲੈ ਉਰੇ ਐਂਟਰੀ ਕਰਨੀ ਹੈ ਜੀ ਆਪਾਂ। ਇਹ ਹੈਗੀ ਹੈ ਜਿੰਮ ਉਰੇ ਦੀ, ਅਤੇ ਉਹਨਾਂ ਨੇ ਕਿਹਾ ਕਿ ਕੋਈ ਵੀ ਵਰਕਆਊਟ ਕਰਦਾ ਹੋਵੇ ਉਹਦੀ ਵੀਡੀਓ ਤੁਸੀਂ ਬਣਾ ਨਹੀਂ ਸਕਦੇ। ਇਹ ਸਾਰੀ ਜਿੰਮ ਹੈ ਜੀ, ਇੱਧਰ ਹੈਗੇ ਆ ਜੀ ਬਾਸਕਟਬਾਲ ਵਗੈਰਾ ਦੇ ਕੋਰਟ, ਇੱਕ ਇੱਧਰ ਹੈ ਇੱਕ ਉੱਧਰ ਹੈ। ਅਤੇ ਇੱਥੇ ਖੇਡਣ ਵਾਸਤੇ ਤੁਹਾਨੂੰ ਐਂਟਰੈਂਸ 'ਤੇ ਆਪਣੀ ਕੋਈ ਵੀ ਆਈ ਡੀ ਹੈ ਜਿਹੜੀ ਉਹ ਪ੍ਰੋਵਾਈਡ ਕਰਨੀ ਹੁੰਦੀ ਹੈ, ਅਤੇ ਉਹ ਤੋਂ ਬਾਅਦ ਉਹ ਤੁਹਾਨੂੰ ਚਾਬੀਆਂ ਦੇ ਦਿੰਦੇ ਆ, ਅਤੇ ਚਾਬੀਆਂ ਉਰੇ ਲਾ ਕੇ ਤੁਸੀਂ ਨੈੱਟ ਵਗੈਰਾ ਜਿਹੜੇ ਹੈਗੇ ਆ ਉਹ ਅਨਲੋਕ ਕਰ ਸਕਦੇ ਹੋ। ਅਤੇ ਉਹ ਜੋ ਵੀ ਤੁਸੀਂ ਖੇਡਣਾ ਜਿੱਦਾਂ ਬਾਸਕਟਬਾਲ ਖੇਡਣੀ ਆ, ਬਾਸਕਟਬਾਲ ਵੀ ਤੁਹਾਨੂੰ ਉਹ ਪ੍ਰੋਵਾਈਡ ਕਰ ਦਿੰਦੇ ਆ ਜੀ। ਅਤੇ ਇਹ ਤੋਂ ਬਾਅਦ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਹਾਂ, ਹੋਰ ਗੇਮਸ ਵਾਸਤੇ ਵੀ ਹੈਗਾ ਉਰੇ ਸਾਰਾ ਕੁਛ, ਉੱਧਰ ਵੀ ਲੈ ਕੇ ਚੱਲਦੇ ਹਾਂ। ਉੱਧਰ ਹੈਗੇ ਜੀ ਚੇਂਜਿੰਗ ਰੂਮ ਵਗੈਰਾ ਸਟੂਡੈਂਟਸ ਵਾਸਤੇ। ਇੱਧਰ ਸਕੁਐਸ਼ ਕੋਰਟਸ, ਉਰੇ ਵੀ ਹੋਰ ਕੋਰਟਸ ਵਗੈਰਾ ਹੈਗੇ ਆ। ਇੱਧਰ ਮਸ਼ੀਨਾਂ ਪਈਆਂ ਕਾਰਡੀਓ ਵਗੈਰਾ ਦੀਆਂ, ਅਤੇ ਅੱਗੇ ਵੀ ਹੈਗਾ ਕਾਫੀ ਕੁਛ, ਉੱਧਰ ਵੀ ਜਿੰਮ ਵਗੈਰਾ ਦਾ ਸਮਾਨ ਹੈ। ਉੱਥੇ ਜਿੰਮ ਵਗੈਰਾ ਲਾ ਰਹੇ ਹਾਂ ਅਤੇ ਆਪਾਂ ਉਹਨਾਂ ਦੀ ਵੀਡੀਓ ਬਣਾ ਨਹੀਂ ਸਕਦੇ, ਤਾਂ ਕਰਕੇ ਸਰ ਆਪਾਂ ਬਣਾਈ ਨਹੀਂ ਵੀਡੀਓ ਉੱਧਰ। ਇੱਧਰ ਵੀ ਪਿਆ ਜੀ ਸਮਾਨ ਵਗੈਰਾ। ਇਹ ਸਾਰੀ ਜਿੰਮ ਹੈ ਜੀ ਇੱਧਰ। ਇਹਨਾਂ ਤੋਂ ਇਲਾਵਾ ਉਰੇ ਹੋਰ ਵੀ ਬਹੁਤ ਖਾਲੀ ਰੂਮ ਪਏ ਆ ਜਿੱਥੇ ਤੁਸੀਂ ਕੋਈ ਵੀ ਆਪਣੀ ਐਕਟੀਵਿਟੀ ਕਰਨੀ ਹੋਵੇ ਜਾਂ ਫਿਰ ਕੋਈ ਵੀ ਆਪਣੀ ਟ੍ਰੇਨਿੰਗ ਵਗੈਰਾ ਕਰਨੀ ਹੋਵੇ, ਕੋਈ ਤੁਸੀਂ ਸਪੋਰਟਸ ਕਰਦੇ ਹੋ ਉਹਦੀ ਤੁਸੀਂ ਕਰ ਸਕਦੇ ਹੋ, ਜਿੱਦਾਂ ਸਮਾਨ ਲੈ ਕੇ ਆ ਸਕਦੇ ਹਾਂ ਉਰੇ ਵੀ ਸਮਾਨ ਪਿਆ ਜਿੱਦਾਂ। ਅਤੇ ਖਾਲੀ ਰੂਮ ਤੁਹਾਨੂੰ ਦਿਖਾਉਂਦਾ ਜਿੱਦਾਂ ਕਿ ਉਰੇ ਖਾਲੀ ਪਿਆ ਪੂਰਾ, ਤੁਸੀਂ ਕੁਛ ਵੀ ਕਰ ਸਕਦੇ ਹੋ ਤੁਸੀਂ। ਅਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਟੂਡੈਂਟ ਲਾਈਫ ਸੈਂਟਰ ਵੱਲ। ਸੋ ਇਹ ਹੈਗਾ ਜੀ ਸਟੂਡੈਂਟ ਲਾਈਫ ਸੈਂਟਰ, ਇਹਦੇ ਅੰਦਰ ਜਾ ਕੇ ਜਿਹੜਾ ਹੈਗਾ ਜੀ, ਅਤੇ ਉੱਥੇ ਕੋਈ ਵੀ ਜਿਹੜਾ ਈਵੈਂਟ ਹੁੰਦਾ, ਕੋਈ ਵੀ ਫੰਕਸ਼ਨ ਹੁੰਦਾ ਉਹ ਔਰਗਨਾਈਜ਼ ਕਰਦੇ ਆ ਇਹ ਕੋਲੇਜ ਵਾਲੇ। ਆਪਾਂ ਪਹੁੰਚ ਚੁੱਕੇ ਹਾਂ ਜੀ ਸਟੂਡੈਂਟ ਲਾਈਫ ਸੈਂਟਰ 'ਚ, ਜਾਂ ਕ੍ਰਿਸਮਿਸ ਕਰਕੇ ਥੋੜ੍ਹੇ ਬਹੁਤ ਡੈਕੋਰੇਸ਼ਨ ਕੀਤੀ ਹੋਈ ਹੈ ਇਹਨਾਂ ਨੇ।
ਇੱਧਰ ਵੀ ਤੁਸੀਂ ਬਹਿ ਸਕਦੇ ਹੋ ਲੰਚ ਵਗੈਰਾ ਕਰਨਾ ਹੋਵੇ ਸਾਰਾ ਮਾਈਕ੍ਰੋਵੇਵ ਵਗੈਰਾ ਲੱਗੇ ਹੁੰਦੇ ਆ ਉਰੇ ਬਹਿ ਕੇ ਗੱਪ ਸ਼ੱਪ ਕਰੋ ਹੁਣ ਲੈ ਕੇ ਚੱਲਦੇ ਹਾਂ ਲਾਇਬ੍ਰੇਰੀ ਅਤੇ ਸਭ ਤੋਂ ਪਹਿਲਾਂ ਤੁਸੀਂ ਲਿਫਟ ਚੜ ਜਾਓ ਇੱਧਰ ਸਟੇਅਰਸ ਵੀ ਹੈਗੀਆਂ ਨੇ ਅਤੇ ਆਪਾਂ ਜਾਣਾ ਜੀ ਥਰਡ थर्ड फ्लोर से है जी लाइब्रेरी जिते थानू एक्सैस मिलती है प्रिंटर वगैरह भी होंगे उत्थे कुछ भी कर सकते हो आ गया जी थर्ड फ्लोर तो थर्ड फ्लोर से लिफ्ट तो तुसी निकलते सारी स्ट्रेट जाना जी तो लैफ्ट हैंड साइड थानू लाइब्रेरी है उरे वो मिलूगी लाइब्रेरी है जी लाइब्रेरी है जी पूरे बुक्स वगैरह पई उधर सोफे वगैरह लगे हुए हैं तो कंप्यूटर वगैरह है जी सारे तो प्रिंटर वगैरह तुसी स्कैन भी कर सकते हो कुछ भी जिदा वो प्रिंटर पाए हर एक जगह स्कैनिंग प्रिंटिंग सारा कुछ अवेलेबल है थोनों अकाउंट दे देने वे पैसे पाओ तो प्रिंट करो कुछ भी असाइनमेंटा बनाओ तो 24 घंटे खुली है जी लाइब्रेरी 24 घंटे रात दिन तो अलावा जी उरे प्राइवेट रूम भी है तुसी बुक कर सकते हो साइलेंट स्टडी रूम पॉलिसी प्राइवेट रूम है जी जो तुसी बह के बुक करो तो कुछ भी जिदा ग्रुप असाइनमेंट कोई बनाने वो बना सकते हो काफ़ी है प्राइवेट रूम तो हम आप चलते हैं जी बाहर ये तो बाद आप चलते हैं थोड़ा लैके लैब्स वाल जिते ट्रेड स्किल एंड ट्रेड वाले जी लैबा ने उत्थे तो हम आप फिर थोड़ा एंट्रेंस तो दसते हैं एंट्रेंस तो आते सारे तुसी लैफ्ट हैंड हो जाना तो लैफ्ट हैंड तो डाउन स्टेयरस एक होर कैफेटेरिया उरे तो इतों सीधा राह जाता जी अपना लैब्स वाल नूं डाउन स्टेयर तुसी जाना सब तो पहला आ गया जी कैफेटेरिया कैफेटेरिया जी ये तो आप हो जाना बाहर तो बाहर निकलते सारी सीधा जाना स्ट्रेट तो दैन राइट तो उत्थे लैब्स ने सारिया उधर उधर ये रहा जाता जी ये कॉलेज रेसीडेंसी उधर तो वह सामने लैब्स ये सारी इधर थ्योरी क्लासा वास्ते मेन बिल्डिंग है कॉलेज की ई डोम है उरे पता नहीं की होंगे आप एक दो बार गए हाँ तो सामने लैब्स हम आप जाना लैब्स वालों उत्थे सारिया लैब्स ने स्किल एंड ट्रेस जिमें ऑटोमोटिव टेक्नीशियन हो गया ट्रक एंड कोच मिलर राइट हो गए कारपेंटर हो गए सारी जड़ी भी स्किल एंड ट्रेड दी लैब्स ने उत्थे ही नहीं तो जी उतो आप आए थे तो आप लैब्स के डोर से पहुँच चुके हैं तो जे तुसी डायरैक्ट थोड़ी थ्योरी क्लास नहीं हैगी डायरैक्ट तुसी लैब से आना जी तो तुसी इधरों आ सकते हो इस स्टॉप का नाम है वुडबाइन लास्ट स्टॉप है जो कैंबरीन कॉलेज है तो सैकेंड लास्ट स्टॉप तो पहला जो स्टॉप है वुडबाइन है उत्थे तुसी सामने उतरोगे तो डायरैक्ट लैब जा सकते हो जो थोड़ी थ्योरी क्लास नहीं है जिदा साड़ी होंगी पहले थ्योरी क्लास होंगी जी ये लॉकर हो गए जी तुसी आना जदों लॉकर तुसी अपने जिहड़ा ऑनलाइन पोर्टल हुंदा उत्थों बुक करा सकते हो उन्हां दी कोई फीस नहीं होंगी सारे अपना केक लॉकर लै सकते हैं जिदा कि मेरा उरे लॉकर है ये सारिया लैब्स ने उधर भी एंट्रेंस हैगी एक जिदा ये एच वी ए सी वाली लैब है जी हीटिंग वेंटिलेशन एयर कंडीशनिंग इधर एक तो साड़ी लैब है सामने ऑटोमोटिव टेक्नीशियन कार एक ऑटोमोटिव टेक्नीशियन है जी ट्रक एंड कोच का इदा ही सारिया लैब्स लैन के बिच ने जी और बिच बिच कुर्सियां वगैरह लगिया हुई हैं तुम लंच वगैरह करना जिदा कुछ भी करना हो इधर भी लॉकर है इधर बैक डोर है उतो तुम बाहर निकल सकते हो ये पावर इंजीनियरिंग लैब होगी
ਦਾ ਰੂਮ ਹੈ ਸਾਰੇ ਇਹ ਤੁਸੀਂ ਥੋੜ੍ਹਾ ਕੰਪਲੀਕੇਟਡ ਜਿਹਾ ਹੈ ਕੋਲਜ ਬਹੁਤ ਵੱਡਾ ਤੁਸੀਂ ਕੋਲਜ ਜਾਂਦੇ ਹੋ ਤੁਸੀਂ ਮੈਪ ਦਿੰਦੇ ਹਾਂ ਇਹ ਉਹ ਗਾਈਡ ਮੈਪ ਹੁੰਦਾ ਉਹਦੇ 'ਚ ਤੁਸੀਂ ਦੇਖ ਸਕਦੇ ਹੋ ਸਾਰਾ ਆਹ ਦੇਖੋ ਸਾਡੀ ਲੈਬ ਹੈ ਜੀ ਹੁਣ ਔਫ ਹੈ ਇਹ ਕਿਉਂਕਿ ਹੁਣ ਕਲਾਸ ਦਾ ਟਾਈਮ ਨਹੀਂ ਹੈਗਾ ਇਹ ਪਾਣੀ ਪੂਣੀ ਪੀਣ ਵਾਸਤੇ ਤੁਸੀਂ ਪਾਣੀ ਪੀਣਾ ਡਾਇਰੈਕਟ ਬੋਤਲ ਭਰਨ ਵਾਸਤੇ ਇੱਧਰ ਬੋਤਲ ਭਰਨ ਦਾ ਇਹ ਹੋ ਗਿਆ ਜੀ ਉਹ ਦੇਖੋ ਬੋਤਲ ਭਰਨ ਵਾਸਤੇ ਹੈ ਜੀ ਜਿੱਦਾਂ ਤੁਸੀਂ ਬੋਤਲ ਰੱਖਦੇ ਹੋ ਡਿਸਪੈਂਸਰ ਪਾਣੀ ਨਾਲ ਬੋਤਲ ਭਰੋ ਅਤੇ ਇੱਕ ਗੱਲ ਹੋਰ ਜੀ ਤੁਸੀਂ ਲੈਬ ਦੇ ਵਿੱਚ ਕਦੇ ਵੀ ਸੇਫਟੀ ਗਲਾਸਿਸ ਅਤੇ ਜਿਹੜੇ ਸੇਫਟੀ ਸ਼ੂ ਹੈ ਉਹਨਾਂ ਤੋਂ ਬਿਨਾਂ ਵੜ ਨਹੀਂ ਸਕਦੇ ਅੰਦਰ ਐਂਟਰ ਨਹੀਂ ਕਰਾਉਂਦੇ ਸੋ ਆਪਣੇ ਸੇਫਟੀ ਸ਼ੂ ਵਗੈਰਾ ਲੈ ਕੇ ਆਇਓ ਫਸਟ ਡੇ ਸਾਨੂੰ ਕਿਹਾ ਸੀਗਾ ਤੁਸੀਂ ਐਂਟਰ ਕਰ ਸਕਦੇ ਹੋ ਬਟ ਉਦੋਂ ਵੀ ਤੁਹਾਨੂੰ ਕਿਹਾ ਸੀਗਾ ਕਿ ਘੱਟੋ ਘੱਟ ਸੇਫਟੀ ਗਲਾਸਿਸ ਤੁਹਾਨੂੰ ਲੱਗੀਆਂ ਹੋਣੀਆਂ ਚਾਹੀਦੀਆਂ ਜੀ ਅਤੇ ਆਪਣੇ ਸੇਫਟੀ ਗਲਾਸਿਸ ਹੋ ਗਈਆਂ ਅਤੇ ਸ਼ੂਜ਼ ਸੇਫਟੀ ਸ਼ੂ ਉਹ ਤਾਂ ਜ਼ਰੂਰੀ ਹੈ ਹੋਰ ਕੁਛ ਹੋਵੇ ਨਾ ਹੋਵੇ ਬਾਕੀ ਵਧੀਆ ਕੰਮ ਹੈ ਜੀ ਸਾਰਾ ਕੋਲਜ ਵਧੀਆ ਇਹ ਵੱਡਾ ਕੋਲਜ ਹੈ ਤੁਸੀਂ ਹੌਲੀ ਹੌਲੀ ਆਓਗੇ ਤੁਹਾਨੂੰ ਪਤਾ ਲੱਗ ਜੂਗਾ ਜੀ ਸ਼ਹਿਰ ਵੀ ਵਧੀਆ ਇਹ ਕੋਲਜ ਦੇ ਵਿੱਚ ਵੀ ਤੁਹਾਨੂੰ ਮੈਪ ਮਿਲਣਗੇ ਜਗ੍ਹਾ ਜਗ੍ਹਾ ਕਿਉਂਕਿ ਕੋਲਜ ਬਹੁਤ ਵੱਡਾ ਹੈ ਜੀ ਤੁਸੀਂ ਖੋ ਸਕਦੇ ਹੋ ਲੋਕਰ ਕਿੱਥੇ ਨੇ ਜਿੱਦਾਂ ਲੋਕਰ ਦਾ ਮੈਪ ਹੈ ਅਤੇ ਵੈਸੇ ਵੀ ਤੁਹਾਨੂੰ ਇਹ ਤੁਸੀਂ ਐਂਟਰ ਕਰਦੇ ਹੋ ਜਦੋਂ ਇਨਰੋਲਮੈਂਟ ਸੈਂਟਰ ਤੋਂ ਵੀ ਲੈ ਸਕਦੇ ਹੋ ਮੈਪ ਜਿਹੜਾ ਤੁਹਾਨੂੰ ਗਾਈਡ ਕਰਦਾ ਪੂਰਾ ਕਿਉਂਕਿ ਕੋਲਜ ਬਹੁਤ ਵੱਡਾ ਹੈ ਜੀ ਇਹ ਅਤੇ ਇਹ ਵੀ ਐਗਜ਼ਿਟ ਪੁਆਇੰਟ ਹੈ ਉੱਤੇ ਜਾ ਕੇ ਆਪਾਂ ਚੱਲੇ ਹਾਂ ਜੀ ਫਸਟ ਫਲੋਰ 'ਤੇ ਅਤੇ ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਨ ਜਾ ਰਹੇ ਹਾਂ ਜੀ ਅਤੇ ਕਮੈਂਟ ਕਰਕੇ ਦੱਸੋ ਕਿੱਦਾਂ ਵਲੋਗ ਲੱਗਿਆ ਕੋਈ ਵੀ ਤੁਹਾਨੂੰ ਕੁਐਸਚਨ ਹੋਵੇ ਕੋਲਜ ਬਾਰੇ ਸ਼ਹਿਰ ਬਾਰੇ ਸਡਬਰੀ ਬਾਰੇ ਉਹ ਤੁਸੀਂ ਸਾਨੂੰ ਪੁੱਛ ਸਕਦੇ ਹੋ ਕਮੈਂਟਾਂ 'ਚ ਪੁੱਛ ਸਕਦੇ ਹੋ ਜਾਂ ਫਿਰ ਇੰਸਟਾਗ੍ਰਾਮ ਆਈ ਡੀ ਮੈਂ ਨੀਚੇ ਮੈਨਸ਼ਨ ਕਰੂੰਗਾ ਡਿਸਕ੍ਰਿਪਸ਼ਨ 'ਚ ਉੱਥੇ ਪੁੱਛ ਸਕਦੇ ਹੋ ਅਤੇ ਚੈਨਲ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਅਤੇ ਜਿੱਥੇ ਜਿੱਥੇ ਕਮੀਆਂ ਸਾਨੂੰ ਦੱਸੋ ਅਸੀਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਅਤੇ ਗੁੱਡ ਬਾਏ ਸੀ ਯੂ ਇਨ ਨੈਕਸਟ ਵਲੌਗ